ਹਾਂਜੀ ਰਜੇ, ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਨਰਿੰਦਰ ਸਿੰਘ ਜੀ। ਠੀਕ ਹੈ ਜੀ। ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਅਸੀਂ ਸੰਗਰੂਰ ਤੋਂ ਬਿਲੋਂਗ ਕਰਦੇ ਹਾਂ ਜੀ। ਠੀਕ ਹੈ। ਤੁਹਾਨੂੰ ਕੀ ਪ੍ਰੋਬਲਮ ਸੀ ਜੀ? ਮੈਨੂੰ ਸੁੱਕੀ ਖਾਂਸੀ ਦੀ ਪ੍ਰੋਬਲਮ ਸੀਗੀ ਜੀ। ਅੱਛਾ ਜੀ। ਹਾਂਜੀ। ਕਿੰਨੀ ਕੁ ਜ਼ਿਆਦਾ ਪ੍ਰੋਬਲਮ ਸੀ ਤੁਹਾਨੂੰ? ਮੈਨੂੰ ਕਾਫੀ ਜ਼ਿਆਦਾ ਪ੍ਰੋਬਲਮ ਸੀਗੀ। ਠੀਕ ਹੈ। ਹਾਂ ਜੀ, ਇਹ ਮੈਂ ਫਿਰ ਸੀ ਲਾਈਫ ਵੱਲੋਂ ਇਹ ਪ੍ਰੋਡਕਟ ਲਿੱਤਾ ਜੀ। ਅੱਛਾ ਜੀ, ਕੋਕਸੀਵਨ ਲਿਆ ਤੁਸੀਂ ਨੇ? ਹਾਂ ਜੀ। ਇਹਨੇ ਫਿਰ ਮੈਨੇ ਇਹਨੂੰ ਤਕਰੀਬਨ 10-15 ਦਿਨ ਤੋਂ ਉੱਪਰ ਲਿੱਤਾ ਸੀਗਾ ਜੀ। ਇਹਨੇ ਮੈਨੂੰ 5 ਦਿਨਾਂ ਦੇ ਵਿੱਚ ਹੀ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਸੀਗਾ ਜੀ। ਠੀਕ ਹੈ ਜੀ, ਮਤਲਬ ਤੁਹਾਨੂੰ ਸੁੱਕੀ ਖਾਂਸੀ ਦੀ ਜ਼ਿਆਦਾ ਪ੍ਰੋਬਲਮ ਸੀਗੀ, ਹਾਂ ਜੀ। ਤੁਹਾਨੂੰ 5 ਕੁ ਦਿਨਾਂ 'ਚ ਰਿਜ਼ਲਟ ਮਿਲ ਗਿਆ? ਹਾਂ ਜੀ। ਠੀਕ ਹੈ। ਕਿੱਦਾਂ ਕੋਸੇ ਪਾਣੀ ਲੈਂਦੇ ਸੀ ਤੁਸੀਂ? ਹਾਂ ਜੀ, ਹਾਂ, ਕੋਸੇ ਪਾਣੀ ਦੇ ਵਿੱਚ ਆ ਗਈ ਲੈਣੀ। ਠੀਕ ਹੈ, ਤੁਹਾਨੂੰ ਸੀ ਲਾਈਫ ਵੱਲੋਂ ਮਿਲਿਆ ਸੀ ਇਹ ਪ੍ਰੋਡਕਟ? ਹਾਂ ਜੀ, ਹਾਂ। ਠੀਕ ਹੈ ਜੀ। ਤੁਸੀਂ ਕੁਛ ਸੁਜੈਸਟ ਕਰਨਾ ਚਾਹੋਗੇ? ਮੈਂ ਸੁਜੈਸਟ ਕਰਦਾ ਜੀ ਕਿ ਇਹ ਸਾਰੇ ਬਰਤਨ ਬਹੁਤ ਵਧੀਆ ਪ੍ਰੋਡਕਟ ਹੈ ਜੀ, ਜੋ ਕਿ ਕੁਝ ਕੁ ਦਿਨਾਂ ਵਿੱਚ ਹੀ ਅਸਰ ਦਿਖਾਉਂਦਾ ਹੈ। ਠੀਕ ਹੈ ਜੀ, ਥੈਂਕ ਯੂ ਜੀ।